सत श्री अकाल, अस्सलाम वालेकुम जी। मैं अज तुहानू विखाउण जा रहा जी पिंड डुगरी अवाणा, इसकी तहसील मकेरियां, जिला हुशियारपुर है। मैं पिंड दे लेंदे पासे एक चौंक है, उत्थे खड़ा हाँ। ये है जी चौंक, और यह लग्या होया एक साइन बोर्ड मील पत्थर, ये उत्ते लिखा होया डुगरी अवाणा। यह है जी खब्यथ डुगरी अवाणा, यह सड़क जा रही है खब्यथ। और मेरे बैक साइड जिते मैं खड़ा सा पिंड है फिरोजपुर। सो यह है जी सामने नज़र आ रहा पिंड डुगरी अवाणा। इस तो अगे जाएगा रोड रगड़ मझा, और यह सीधा जो रोड जा रहा जितों की कार आ रही है पुराना पंगाला, और सामने मकेरियां ये जा रही है कार डुगरी अवाणा, और अगे निकल जाएगी डेवड़ मंदिर। तो सामने सड़क आ रही है मकेरियां वालों, और आओ चलते हैं पिंड। पिछले दिन ही पाकिस्तान के एक यूट्यूब चैनल पर वीडियो वायरल हुई, चैनल नाम सी संताली दी लहर, और बजुर्ग सन खादम हुसैन, जिन्होंने दस्या कि उन्होंने वडेरियां का पिंड सी, और बचपन उन्होंने इस पिंड विच गुजारिया। गुरुद्वारा साहब है जी। सो बाकी पूरा पिंड विखाउण तो पहला तुहानू विखाउने आ उन्हां बजुर्गां दा एक वीडियो क्लिप। असीं सड़क ते आ गए हुण जावांगे पिंड वल, उस तो पहला वेखो जी वीडियो क्लिप। सब तो पहले तुहानू नाम पुछा था, तुहाडा नाम की है? खादम हुसैन। खादम हुसैन, खादम हुसैन जी। ते अब्बा जी का की नाम सी? अता मामा दे। ते दादी हरां दा? मुंशी खान। मुंशी खान। अपनी कौम केड़ी है? अवाण। मलक अवाण। अवाण, असल अवाण। जदों पाकिस्तान बनिया सी उदों किड्डे कु हुंदे सो? अंदाजा ये तुसी देखना 8 साल दा कर लो। हां, 7 साल का कर लो। हाँ जी, होश ही अपने पैरों से तुर के आए। हाँ जी, पैरों ने तुर के आए। वैसे अपने मकान का पता? हाँ सारा। हाँ जी जी। अपने रिहायश का पता, अपने देने बाहर निकलने का पता। के पीछे अपना पिंड केड़ा सी जिथे जम्मे पले सो? डुगरियां। डुगरियां। एदा जिला केड़ा सी? हुशियारपुर। ते एदी तहसील केड़ी सी? दसुआ। दसुआ। थाना मकेरियां। थाना मकेरियां सी। थाना मकेरियां। डुगरियां जेड़ा एदे आले दुआले जेड़े कोई मशहूर पिंड सन निक्के वड्डे? हाँ जी। वो केड़े केड़े सन? नंगल, कजले सरोए, पजोरपुर, हाँ जी, अपना ममूदपुर बटाला, हाँ जी, फिर अपना अपना पुराना पगाला, नवा पगाला, उत्थे दे जिहड़ा डुगरियां है जी। ਉਹ ਹੁਸ਼ਿਆਰਪੁਰ ਤੋਂ ਜਾਂ ਮੁਕੇਰੀਆਂ ਤੋਂ ਕਿੰਨਾ ਕੁ ਦੂਰ ਪੈਂਦਾ ਸੀ? ਉਹ ਤੁਸੀਂ ਅੰਦਾਜ਼ਾ ਲਾ ਲਓ ਹੁਣ, ਤੁਸੀਂ ਵਜ਼ੀਰਾਬਾਦ ਕਰ ਲਓ। ਹਾਂ, ਜਿੰਨਾ ਕੁ ਵਜ਼ੀਰਾਬਾਦ ਹੈ ਜਾਂ ਕੋਈ ਨਿਊ ਲੱਗ ਕਰ ਲਓ, ਇੰਨਾ ਕੁ ਸੀ ਅੰਦਾਜ਼ੇ ਨਾਲ। ਅਤੇ ਉਦੋਂ ਕਿੱਡਾ ਕੁ ਵੱਡਾ ਪਿੰਡ ਸੀ, ਉਹਦੇ 'ਚ ਕਿੰਨੇ ਕੁ ਘਰ ਹੋਣੇ ਨੇ ਉਸ ਵੇਲੇ? ਆਪਣੇ ਡੁਗਰੀਆਂ 'ਚ? ਡੁਗਰੀਆਂ 'ਚ ਹਾਂਜੀ, ਉਹ 35 ਘਰ ਹੀ ਸੀਗੇ। ਅੱਛਾ, ਨਿੱਕੇ ਹੀ ਪਿੰਡ ਸੀ? ਹਾਂ, ਛੋਟੇ ਛੋਟੇ ਪਿੰਡ ਸੀ। ਹਾਂ ਹਾਂ। ਪਿੰਡ 'ਚ ਜਿਹੜੇ ਮੁਸਲਮਾਨ ਸਨ? ਜੀ ਜੀ। ਉਹ ਸਾਰੇ ਅਵਾਣ ਸਨ? ਅਵਾਣ ਸਨ। ਅਵਾਣ ਸਨ। ਅਵਾਣ ਸਨ। ਕੋਈ ਕਮੀਆਂ ਦੇ ਘਰ ਸੀ, ਕੋਈ ਅਵਾਣ ਸਨ ਬਸ। ਕਮੀ ਜਿਹੜੇ ਨੇ ਉਹ ਮੁਸਲਮਾਨ ਸਨ ਜਾਂ ਫਿਰ? ਮੁਸਲਮਾਨ ਸੀ। ਮੁਸਲਮਾਨ ਸਨ। ਮੁਸਲਮਾਨ ਸਾਰੇ। ਕੁਛ ਗੈਰ ਮੁਸਲਮ ਵੀ ਪਿੰਡ ਵਿੱਚ ਰਹਿੰਦੇ ਸਨ ਉੱਥੇ? ਆਹ ਕੁਛ ਚਮਾਰਾਂ ਦੇ ਘਰ ਸੀ, ਜੁੱਟੀਆਂ ਸੀਣ ਵਾਲੇ ਚਮਾਰ ਹੁੰਦੇ ਸੀ, ਉਹ ਬਾਹਰ ਹੀ ਸੀ ਪਿੰਡਾਂ 'ਚ। ਉਹ ਬਾਹਰ ਹੀ ਰਹਿੰਦੇ ਸੀ। ਹਾਂ, ਉਹਨਾਂ ਦਾ ਪਿੰਡ ਵੱਖਰਾ ਸੀ। ਇੱਕ ਮਿਸਾਲ ਹੈ, ਜਿਸ ਤਰ੍ਹਾਂ ਅਸੀਂ ਉੱਥੇ ਦੇਖਣਾ ਕੋਈ 10-12 ਘਰ ਜਾਂ 5 ਘਰ ਹੋ ਜਾਈਏ। ਹਾਂਜੀ, ਬਾਕੀ ਚੂੜੇ ਵੀ ਹੋਣੇ ਨੇ ਥੋੜ੍ਹੇ ਬਹੁਤੇ? ਉਹ ਚੂੜੇ ਚਮਾਰ ਉਹਨਾਂ ਨੂੰ ਆਖਦੇ ਸਨਗੇ। ਅੱਛਾ, ਤੁਸੀਂ ਹਿੰਦੂ ਜੀ ਸੀ? ਉਹ ਜੀ ਜੀ, ਹਿੰਦੂ ਜੀ ਸੀ। ਤੁਸੀਂ ਉਹਨਾਂ ਵਿੱਚੋਂ ਕਿਸੇ ਬੰਦੇ ਦਾ, ਬੱਚੇ ਦਾ, ਵੱਡੇ ਵਡੇਰੇ ਦਾ ਨਾਂ ਜਾਣਦੇ ਹੋ? ਹਾਂਜੀ, ਉਦੋਂ ਮਾਧੋ, ਫਰੀਦੋ, ਇਹ ਸਨ, ਇਹਨਾਂ ਦਾ ਯਾਦ ਆ ਮੈਨੂੰ। ਠੀਕ ਹੈ। ਅਤੇ ਕੋਈ ਦੁਕਾਨ ਵੀ ਹੁੰਦੀ ਸੀ ਪਿੰਡ 'ਚ? ਹਾਂਜੀ, ਦੁਕਾਨ ਇੱਕ ਬੰਦੇ ਦੀ ਸੀ, ਉਹ ਲਾਂਭੋ ਆਣ ਕੇ ਬੈਠੇ ਅਸੀਂ, ਉਹਦੀ ਦੁਕਾਨ ਹੁੰਦੀ ਸੀ। ਨਾਂ ਯਾਦ ਹੈ ਤੁਹਾਨੂੰ?
ਨਹੀਂ ਨਾ ਨਹੀਂ ਮਤਲਬ ਜੀ ਗਲਾਮਰ ਸੋਰ ਸੀ ਉਹਦਾ ਨਾਂ ਮੁਸਲਮਾਨ ਸੀ ਮੁਸਲਮਾਨ ਸੀ ਠੀਕ ਹੈ ਉਹ ਮੈਨੂੰ ਇਹਨੀ ਵੀ ਯਾਦ ਦੱਸਿਆ ਕਿ ਮੇਰੇ ਵਾਲ ਸਾਹਿਬ ਜਿਹੜੇ ਸੀ ਉਹ ਨੰਬਰਦਾਰ ਸਨ ਜੀ ਅਤੇ ਉਹ ਜਦੋਂ ਦਿਨ ਢਾਲ ਬਾਸ਼ ਆਉਂਦੀ ਸੀ ਨਾ ਅਤੇ ਵਾਲਦ ਸਾਹਿਬ ਨੇ ਪੜ੍ਹ ਸਨ ਅਤੇ ਉਹਨੂੰ ਜਾ ਕੇ ਉਹਨੂੰ ਆਖਣਾ ਗੁਲਾਮਰ ਸੋਲ ਵੀ ਢਾਲ ਬਾਸ਼ ਦੇ ਇਹ ਕਿੰਨਾ ਮਾਮਲਾ ਹੈ ਅਤੇ ਉਹਨੇ ਉਹ ਟੋਡਰ ਬਣਾ ਕੇ ਸਾਰਾ ਦੱਸਣਾ। देश पंजाब जे मान साडा सानू पुरखियां नाल मिलाई रखदा जिथे जन्म होया साडे वड्डियां दा जिस तरह की वीडियो विच बुजुर्गों ने दस्या कि पिंडों चढ़ते बैवर मंजा के पे तो हुंदा सी स्कूल सो ए है जी पिंड का स्कूल पिंड लुगरी वाणा का स्कूल बिल्कुल पिंड दे चढ़ते एक गेट है जी और यह सामने नज़र आ रहा है पिंड और पिंड का चढ़ता पासा ये सारे खेत ने और इधर है पिंड डेवल मंजा साडा देश पंजाब मुसाफिराए हर थां ते रौनकां लाई रखदा
ਆ ਰੁੱਖ ਬੂਟਾ ਜੀ ਇਤਨਾ ਅੰਬ ਹੈ ਹਾਂਜੀ ਹਾਂਜੀ ਬਿਲਕੁਲ ਆਪਣੇ ਘਰ ਦੇ ਸਾਹਮਣੇ ਦੇ ਆਪਣਾ ਹੀ ਖੇਤ ਹਜ਼ਾਰਾਂ ਦੁਨੀਆਂ ਇਸਰੇ ਮੰਜੀਆਂ ਡਾ ਕੇ ਬੈਠੀ ਅੰਬ ਚੂਪਦੇ ਖੱਟੇ ਮਿੱਠੇ ਗੱਲਾਂ ਕਰਦੇ ਹੁੱਕੇ ਪਾਏ ਬੈਠੇ ਆਰਾਮ ਕਰਦੇ ਸਾਈਡ ਹੈ ਉੱਥੇ ਹਵੇਲੀ ਸੀ ਸਾਡੀ ਕਿੱਕਰ ਦਾ ਬੂਟਾ ਸੀ ਅਤੇ ਸਾਡੀ ਦਾਦੀ ਅੰਮਾ ਜਿਹੜੀ ਸੀ ਉਹ ਮੰਜੀ ਡਾ ਕੇ ਉੱਥੇ ਬੈਠੇ ਹੁੰਦੇ ਸਨ ਉਹਦੇ ਨਾਲੋਂ ਸੜਕ ਲੰਘਦੀ ਸੀ ਦੱਖਣ ਪਹਾੜ ਦੀ ਅੱਗੇ ਨਾਲ ਹੁੰਦਾ ਸੀ ਲਹਿੰਦੀ ਸਾਈਡ 'ਤੇ ਛੱਪੜ ਛੋਟਾ ਜਿਹਾ ਅਤੇ ਤਾਂ ਕਿ ਕੋਈ ਬੱਚਾ ਉੱਥੇ ਮੈਂ ਉੱਥੇ ਕਹਿੰਦਾ ਡੁੱਬ ਗਿਆ ਸੀ ਅਤੇ ਉਸ ਦਾਦੀ ਨੇ ਫਿਰ ਡਾਂਗ ਫੜ ਲੈਣੀ ਅਤੇ ਉੱਥੇ ਮੰਜਾ ਡਾ ਕੇ ਬਹਿ ਰਹਿਣਾ ਕਹਿਣਾ ਜਿਹੜਾ ਵੀ ਆਇਆ ਉਹਦੀ ਜਾਨ ਹੈ ਨਹੀਂ ਗੀ ਅਤੇ ਡਰਦੇ ਸੀ ਦੁਨੀਆ ਉੱਥੋਂ ਬਹੁਤ ਪਿੰਡ ਵਾਲੇ ਵਡੇਰੇ ਸਨ ਉਹ ਅਤੇ ਉਹਨੇ ਕਹਿਣਾ ਖਬਰਦਾਰ ਜਿਹਦਾ ਬੱਚਾ ਇੱਧਰ ਆਇਆ ਜੇ ਕਿਸੇ ਧੀ ਭੈਣ ਤੋਂ ਬੱਚਾ ਤਾਂ ਇਹਨੇ ਅਸਲ ਮਿਸਾਲ ਨਿਕਲ ਗਿਆ ਨਾ ਉਹਨੇ ਜਾ ਕੇ ਆਖਣਾ ਆਹ ਮਾਰਨੇ ਤੇਰੀ ਅਸੀਂ ਤੇਰੀ ਤੂੰ ਸੁੱਤੀ ਆ ਮੁੰਡਾ ਤੇਰਾ ਕਿੱਥੇ ਕਿੱਥੇ ਗਿਆ ਤੇਰਾ ਬੱਚੀ ਕਿੱਥੇ ਹੈ ਕਿਉਂ ਜਾਣ ਦਿੱਤਾ ਸੁਫਾ ਚ ਕਿਉਂ ਨਹੀਂ ਕਰਦੀ ਹਾਂਜੀ ਤੁਸੀਂ ਇਹ ਦੱਸੋ ਫਿਰ ਤੁਹਾਨੂੰ ਜਦੋਂ ਤੁਸੀਂ ਉੱਥੇ ਮਾੜੇ ਮੋਟੇ ਗੋਤੇ ਖਾਧੇ ਸਨ ਤੇ ਤੁਹਾਨੂੰ ਕਿੰਨੇ ਕੱਢਿਆ ਸੀ ਫਿਰ ਉਹਦੇ ਮੇਰੇ ਚਾਚੇ ਨੇ ਮੇਰੇ ਚਾਚੇ ਡੁੱਬਦਿਆਂ ਵੇਖ ਲਿਆ ਸੀ ਉਹਨੇ ਤੁਹਾਨੂੰ ਉੱਥੇ ਉਹ ਕਿਸੇ ਨੇ ਦੱਸਿਆ ਇਹ ਪਿਆ ਜਾ ਰਿਹਾ ਜੀ ਦੱਖਣ ਤੋਂ ਪਹਾੜ ਵੱਲ ਸੋ ਪਿੰਡ ਦੇ ਇਹ ਪਹਾੜ ਵਾਲੇ ਪਾਸੇ ਇਹ ਹੈ ਪੁਰਾਣਾ ਛੱਪੜ ਇਹ ਹੈ ਜਿਸ ਦੀ ਉਹ ਗੱਲ ਕਰਦੇ ਨੇ ਇਹ ਤੋੜੀ ਛੱਪੜ ਹੈ ਪੁਰਾਣਾ ਰਕਬਾ ਛੱਪੜ ਦਾ ਅੱਜ ਕੱਲ੍ਹ ਇਹਦੇ ਵਿੱਚ ਪਾਣੀ ਨਹੀਂ ਹੈ ਇਹ ਹੈ ਜੀ ਉਹ ਛੱਪੜ ਔਰ ਇੱਥੇ ਕਿਤੇ ਹੁੰਦੇ ਹੋਣੇ ਖਾਦਮ ਹੁਸੈਨ ਜੀ ਦੇ ਘਰ ਇੱਥੇ ਹੁੰਦੀ ਹੋਣੀ ਕਿੱਕਰ ਬੂਟੇ ਇਹ ਪਿਆ ਦੱਖਣ ਪਹਾੜ ਵਾਲਾ ਪਿੰਡ ਡੁਬਰੀ ਅਵਾਣਾ ਇੱਥੇ ਕਿਤੇ ਹੋਣੀਆਂ ਨੇ ਘਰ ਬਹੁਤ ਖੂਬਸੂਰਤ ਛੋਟਾ ਜਿਹਾ ਪਿੰਡ ਡੁਬਰੀ ਅਵਾਣਾ ਇੱਥੇ ਪੈਂਦੀ ਸੀ ਜੀ ਖਾਦਮ ਹੁਸੈਨ ਦੀ ਦਾਦੀ ਮਾਂ ਮੰਜਾ ਡਾ ਕੇ ਇਹ ਉਹ ਪਿਆ ਮੁਲਤਾਨ ਦੇ ਇਲਾਕੇ ਹੁਣ ਦੇਖ ਕੇ ਆਇਆ ਸੀ ਮੈਂ ਤੁਸੀਂ ਖਾਂਦੇ ਹੋ ਇਹ ਮਿੱਠੇ ਹੁੰਦੇ ਨੇ ਜਾਂ ਉਹ ਮਿੱਠੇ ਹੁੰਦੇ ਉਹ ਮਿੱਠੇ ਸੀ ਉਹ ਮਿੱਠੇ ਹੁੰਦੇ ਸੀ ਜੰਮਨ ਪਾਏ ਨਾ ਉਹ ਮਿੱਠੇ ਸਨ ਉਹ ਮਿੱਠੇ ਸਨ ਤੇ ਇਹ ਦੱਸੋ ਕਿ ਹੁਣ 75 ਵਰੇ ਹੋ ਗਏ ਨੇ ਪਾਕਿਸਤਾਨ ਨੂੰ ਬਣਿਆ ਨੂੰ ਜੀ ਜੀ ਡੁਗਰੀਆਂ ਪਿੰਡ ਦਾ ਜੇ ਤੁਸੀਂ ਨਾਂ ਸੁਣਦੇ ਹੋ ਜੀ ਤੇ ਇੱਕ ਨਾ ਦਿਲ ਤੇ ਪਰ ਆਉਂਦੇ ਪਰ ਇਹ ਦੱਸੋ ਕਿ ਯਾਦ ਕਿੰਨਾ ਕੁ ਆਉਂਦਾ ਹੁਣ ਪਿੰਡ ਜਿਹੜਾ ਯਾਦ ਤਾਂ ਜੀ ਇਸ ਤਰ੍ਹਾਂ ਦੇ ਹਾਲਾਂਕਿ ਮੈਂ ਤਾਂ ਉੱਥੇ ਦੇ ਇੱਕ ਮਿਸਾਲ ਹੈ ਵੀ ਜ਼ਿੰਦਗੀ ਥੋੜ੍ਹੀ ਜਿਹੀ ਗੁਜ਼ਾਰੀ 2-5 ਸਾਲ 4 2 ਸਾਲ ਅਤੇ ਮੈਂ ਤਾਂ ਇਹਨਾਂ ਕਦੀ ਅੱਜ ਵੀ ਸਾਨੂੰ ਦੇਖਣਾ ਕਹਿਣ ਅਤੇ ਹਰ ਸ਼ਾ ਹੀ ਸਾਡੇ ਕੋਲ ਲੈ ਲਓ ਸਾਨੂੰ ਉੱਥੇ ਭੇਜ ਦੇ ਜ਼ਿੰਦਗੀ ਤਾਂ ਇਸ ਤਰ੍ਹਾਂ ਪੀੜ ਹੁੰਦੀ ਹੈ ਜੰਮਨ ਪਏ ਦੀ ਅਸਲ ਵਿੱਚ
ਜਿਹੜੇ ਲਹਿੰਦੇ ਪਾਸੇ ਔਰ ਪਹਾੜ ਦੀ ਕੁੜ 'ਤੇ ਇਹ ਇੱਕ ਪੀਰ ਦਾ ਦਰਬਾਰ ਹੈ ਜੀ ਔਰ ਉਸਦੇ ਨਾਲ ਹੈ ਰੁੱਖ ਪਿੱਪਲ ਦਾ ਔਰ ਇਹ ਕੁਛ ਬੂਟੇ ਨੇ ਦਰਖਤਾਂ ਦੇ ਸੰਘਣੀ ਸ਼ਾਹ ਇਹ ਦਰਬਾਰ ਹੈ ਜੀ ਪੁਰਾਣਾ ਪੀਰ ਦਾ ਪਿੰਡ ਡੁਗਰੀ ਆਉਣਾ ਉਹ ਕਰਾਉਂਦੇ ਦਰਸ਼ਨ ਦਰਬਾਰ ਦੇ ਵਿੱਚ और पिंड दे लहिंदे वल एक कवर बनी हुई नज़र आ रही है जी पक्की की हुई चार दुआरी पक्की उच्च कवर नज़र आ रही है जी पुरानी कवर पिंड डुगरी वाना ये सामने दरबार उस सामने ही एक कवर नज़र आएगी।